नानक शायन देव कहते नानक शायन देव कहते। पहली कविता का अनुमान है लोई। कत्तक कुछ ज़्यादा ठंडा है, भादों की बारिश तो सुनी सी, इस वार तो अस्सू च भी छाए रहे मेघ। चादर की थां कढ लिया पेटी चों खेस, क्रिमची घीए रंगियां लीकां दा हाशिया, निगियां हो गईयां जद थरियां लत्तां, कोल आ बैठी माई बर्मा निग दी पैड़ नापदी। असल ना उसदा होर, बर्मा उसकी अल। उसनू मैं अक्सर देखदा हुंदा जद भी नानके जांदा, लम्मे जे दलान दी नुक्कर च चारों पासे इट्टां ते चौकठा कस, खड्डी ते खेस बुणदियां शाख सात कबीर दी लोई लगदी मैनू। आउंदा जांदा हर कोई बह जांदा लागे डठी नवारी मंजी ते, गुब गुबाट कढ तुर जांदा माई ते खड्डी फिर गल्लां करन लगदे। कदे उस मैनू रोटी खाधे बिना आउण ना दिता, आलू दी सब्जी नाल ही रोटी खाधी हर वार, आलू धनिया, आलू टमाटर, आलू प्याज, आलू वड़ी, कदे सुक्की अक्सर तरी वाली, बुरकी अंदरों तक हो जांदी गुड़ाच। दुनिया च आलू ही जींदे रखिया गरीब दा नमक नाल रिश्ता, दुनिया च आलू ही जींदे रखिया गरीब दा नमक नाल रिश्ता, आलू ते गरीब प्रायवाची शब्द। खड्डी दे लागे ही पिया रहिंदा उसका पुराना वड्डा रेडियो, जलंधर रेडियो तो प्रसारित देहाती प्रोग्रामा च ठंडू राम दे मंडियां दे भा सुन नोट कर लेंदी कपाह दा भा। मैं पूछया तू इंज क्यों कर दी, ता देन लगी ब्यौरा, जमा कर लै तू जट दी किरत लागत, महाजन दी आड़त बामण दी जजमानी, ते फिर जोड़ लै पांडी पेंजा अटेरिया अंत मेरी जुलाही दी किरत। सब कुछ जोड़न मगरों ही मैं तय कर दी हाँ खेसा दा पा, देंदी सारा वख्यान माई बर्मा मैनू जापदी, आधुनिक समयां च जीउंदी जागदी आदि वणज विज्ञानण। सारा वख्यान देंदी माई बर्मा लगदी, आधुनिक समयां च जीउंदी जागदी आदि वणज विज्ञानण। मेरी दूसरी कविता है मरना। उत्थे ले जा रहे हैं मां जिथों कदे कोई नहीं परत्या, नुआ धुआ लपेट कोरा कपड़ा, लकड़ी दे तख्ते ते जद रहे लटा, दिसया तिखा किल बाहर निकलिया। इशारे दी भाषा च ही मैं भाई नूं कहा ध्यान नाल देखी कि चुभ ना जावे, भाई ने मेरे नाल नज़र मिला इशारे दी भाषा च कहा फिक्र ना कर बिल्कुल नहीं चुभदा। जिउंदियां ते मरियां दी भाषा च की शब्द चुभण दी चोभ हुंदी इको जिही, लग्या सब चोभां तो निरलेप चिखा च मां कर रही है अग दे शब्दां नाल डूंगियां गल्लां, मेरे अंदर हाले भी चुभ रहा है कुछ निशब्द, मेरे अंदर हाले भी चुभ रहा है कुछ निशब्द। एक मेरी होर कविता है रहस। पाठक वांग किताब दी भी हुंदी मर्जी, कदों किवें किथे किस कोलों पढ़ होना, पाठक घड़ लवे किन्नियां ही तरकीबां
ਪੜ੍ਹਨੀ ਹੀ ਪੜ੍ਹਨੀ ਹੈ ਇਹ ਕਿਤਾਬ, ਪਰ ਪੜ੍ਹੇ ਜਾਣਾ ਹੁੰਦਾ ਉਦੋਂ ਹੀ ਜਦੋਂ ਆਪਣਾ ਆਪ ਪੜ੍ਹਾਉਂਦੀ ਕਿਤਾਬ। ਸੋਚਿਆ ਹੁੰਦਾ ਕਿ ਹੱਥਲੀ ਕਿਤਾਬ ਪੜ੍ਹ ਦੇਣੀ ਦਿਨਾਂ 'ਚ ਹੀ, ਕਿ ਹੋਰ ਕੰਮ ਆ ਪੈਂਦਾ ਅਤੇ ਰਹਿ ਜਾਂਦੀ ਅੱਧ ਵਿਚਾਲੇ ਹੀ ਉਹ ਕਿਤਾਬ। ਕਿਸੇ ਦਿਨ ਅਚਾਨਕ ਹੱਥ ਲੱਗ ਜਾਂਦੀ ਇੱਕ ਹੋਰ ਕਿਤਾਬ, ਜੋ ਕਿਤੇ ਬਹੁਤ ਦੂਰੋਂ ਸੰਬੰਧਿਤ ਹੁੰਦੀ ਉਸ ਕਿਤਾਬ ਨਾਲ, ਲੰਬਤ ਪਈ ਹੁੰਦੀ ਜੋ ਪਤਾ ਨਹੀਂ ਕਿੰਨੇ ਦਿਨਾਂ ਤੋਂ, ਜਿਵੇਂ ਅਚਾਨਕ ਮਿਲ ਜਾਵੇ ਕੋਈ ਭੁੱਲਿਆ ਵਿਸਰਿਆ ਪ੍ਰੇਮ। ਕਿਤਾਬ ਪੜ੍ਹਨ ਅਤੇ ਪ੍ਰੇਮ ਕਰਨ ਦੇ ਸੰਯੋਗ ਪੂਰਵ ਨਿਸ਼ਚਿਤ, ਸਮਝ ਨਹੀਂ ਕੋਈ ਸਕਿਆ ਅੱਜ ਤੱਕ ਇਹ ਅਧਿਆਤਮ। ਅਗਲੀ ਕਵਿਤਾ ਹੈ ਸ਼ੀਸ਼ਾ ਸੰਗਤ। ਇਸ ਤੋਂ ਪਹਿਲਾਂ ਮੈਂ ਇੱਕ ਤਾਹਰ ਫਰਾਜ਼ ਦਾ ਸ਼ੇਅਰ ਹੈ, ਨਜ਼ਰ ਬਚਾ ਕੇ ਗੁਜ਼ਰਤੇ ਹੋ ਤੋ ਗੁਜ਼ਰ ਜਾਓ, ਮੈਂ ਆਇਨਾ ਹੂੰ ਮੇਰੀ ਆਪਣੀ ਜ਼ਿੰਮੇਦਾਰੀ ਹੈ। ਇਸ ਸ਼ੇਅਰ ਤੋਂ ਪ੍ਰਭਾਵਿਤ ਹੁੰਦਿਆਂ ਮੈਂ ਇਹ ਕਵਿਤਾ ਲਿਖੀ। ਕਵਿਤਾ ਹੈ ਸ਼ੀਸ਼ੇ ਨਹੀਂ ਬੋਲਦੇ ਆਪਣੇ ਆਪ, ਜੋ ਦੇਖਦਾ ਇਹਨਾਂ 'ਚੋਂ ਉਸੇ ਦੀ ਭਾਸ਼ਾ ਬੋਲਦੇ ਸੁਣਦੇ ਸ਼ੀਸ਼ੇ। ਸ਼ੀਸ਼ੇ ਭਰੇ ਹੁੰਦੇ ਸਮਿਆਂ ਦੇ ਕਈ ਖਿਣਾਂ ਅੰਤਰਾਲਾਂ ਨਾਲ, ਜਿਵੇਂ ਰੇਤ ਘੜੀਆਂ ਦੇ ਛੇਦ। ਸ਼ੀਸ਼ੇ ਨੂੰ ਆਪਣੀ ਆਤਮਾ ਤੋਂ ਬਿਨਾਂ ਕੋਈ ਟੇਕ ਨਹੀਂ ਹੋਰ, ਹਰ ਤਰ੍ਹਾਂ ਦੇ ਹਨੇਰਿਆਂ ਉਜਿਆਰਿਆਂ ਨੂੰ ਦੇਣ ਸ਼ਰਨ। ਖਾਲੀ ਥਾਵਾਂ ਦਾ ਇਕੱਲਾਪਨ ਗੂੰਜਦਾ ਇਹਨਾਂ ਦੀ ਨਿਰੰਤਰ ਤਣੀ ਚੁੱਪ 'ਚੋਂ। ਰੰਗ ਚਿੱਤਰਸ਼ਾਲਾ ਖੋਲ੍ਹੀ ਰੱਖਦੇ ਸ਼ੀਸ਼ੇ ਆਪਣੀ ਪਾਰਦਰਸ਼ਤਾ ਅੰਦਰ, ਆਵਾਜ਼ਾਂ ਆਪਣੇ ਬਿੰਬ ਦੇਖਦੀਆਂ ਜਿਵੇਂ ਸਤਾਰ ਦੀਆਂ ਸਮਾਨਾਂਤਰ ਤਾਰਾਂ, ਅਲੱਗ ਸੁਰਾਂ ਨਾਲ ਆਪਣੀ ਹੋਂਦ ਜਿਤਾਉਣ। ਕਦੀ ਕਦੀ ਦਿਖ ਜਾਂਦਾ ਕੋਈ ਚਿਹਰਾ ਜਿਸ ਨੂੰ ਦੇਖਣ ਵਾਲਾ ਜਾਣਦਾ ਹੁੰਦਾ ਹੈ ਭਲੀ ਭਾਂਤ ਜਾਂ ਫਿਰ ਬਿਲਕੁਲ ਨਹੀਂ। ਸ਼ੀਸ਼ੇ ਦੀ ਮਰਜ਼ੀ ਅਤੇ ਸਾਰਾ ਦਾਰੋਮਦਾਰ, ਕੀ ਦਿਸਣਾ ਉਸ 'ਚੋਂ ਜਾਂ ਦੇਖਣ ਵਾਲਾ ਕਿਵੇਂ ਚਾਹੁੰਦਾ ਉਸ 'ਚੋਂ ਦੇਖਣਾ ਸੁਣਨਾ। ਸ਼ੀਸ਼ਾ ਕੁਝ ਨਹੀਂ ਬੋਲਦਾ ਕਦੇ, ਜੋ ਕੁਝ ਬੋਲਦਾ ਹੈ ਦੇਖਣ ਵਾਲੇ ਨੂੰ, ਸੁਣਦਾ ਉਹੀ ਕੁਝ ਜੋ ਦੇਖਣਾ ਚਾਹੁੰਦਾ ਹੈ। ਸ਼ੀਸ਼ੇ ਅੰਦਰ ਅਤੇ ਸ਼ੀਸ਼ੇ ਦੇ ਬਾਹਰ ਦਾ ਤੁਸੀਂ ਅਸੀਂ ਹਾਂ ਸੀਮਤ ਵਿਸਤਾਰ। ਸ਼ੀਸ਼ੇ ਅੰਦਰ ਅਤੇ ਸ਼ੀਸ਼ੇ ਦੇ ਬਾਹਰ ਦਾ ਤੁਸੀਂ ਅਸੀਂ ਹਾਂ ਸੀਮਤ ਵਿਸਤਾਰ। ਦੋਸਤੋ, ਸੂਈ ਸਵੇਰ ਲੋਕ ਪੱਖੀ ਮੀਡੀਆ ਅਦਾਰਾ ਹੈ। ਲੋਕ ਪੱਖ ਦੀ ਸਪੇਸ ਹਮੇਸ਼ਾ ਬਣੀ ਰਹੇ, ਬਚੀ ਰਹੇ, ਅਤੇ ਜਿਹੜੇ ਮੁਤਬਾਦਨ ਸਿਆਸਤ ਨੂੰ ਇਹ ਕਵਰ ਕਰਦਾ ਵਾ, ਜਿਹੜੇ ਮਸਲੇ ਵੱਡਾ ਮੀਡੀਆ ਨਹੀਂ ਕਵਰ ਕਰਦਾ, ਉਹ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉਹਨੂੰ ਕਵਰ ਕੀਤਾ ਜਾਵੇ। ਇਹ ਅਦਾਰਾ ਬਿਨਾਂ ਕਿਸੇ ਸਰਕਾਰੀ ਕਾਰਪੋਰੇਟ ਸਹਿਯੋਗ ਤੋਂ ਜਾਂ ਐਡ ਤੋਂ ਚੱਲਦਾ ਵਾ। ਸਾਡਾ ਮੰਨਣਾ ਕਿ ਜੇਕਰ ਲੋਕ ਪੱਖ ਦੇ ਲਈ ਕੰਮ ਹੋਵੇ ਤਾਂ ਜਿਹੜਾ ਲੋਕਾਂ ਦਾ ਹੀ ਸਹਿਯੋਗ ਲਿਆ ਜਾਵੇ। ਸੋ ਅਸੀਂ ਤੁਹਾਨੂੰ ਗੁਜ਼ਾਰਿਸ਼ ਕਰਦੇ ਹਾਂ, ਇਲਤਜਾ ਕਰਦੇ ਹਾਂ ਕਿ ਤੁਸੀਂ ਸਾਡੇ ਮੀਡੀਆ ਗਰੁੱਪ ਨੂੰ ਆਪਣੇ ਵੱਲੋਂ ਜਿਹੜਾ ਸਹਿਯੋਗ ਰਾਸ਼ੀ ਦਿਵੋ। ਸਾਡਾ ਜਿਹੜਾ ਅਕਾਊਂਟ ਹੈ ਉਹ ਅਕਾਊਂਟ ਨੰਬਰ ਸਾਹਮਣੇ ਲਿਖਿਆ ਹੋਇਆ ਵਾ, ਸੋ ਇੱਥੇ ਤੁਸੀਂ ਜਿਹੜਾ ਹੈਗਾ ਸਾਨੂੰ ਜਿਹੜਾ ਰਾਸ਼ੀ ਦੇ ਕੇ ਸਾਡੇ ਮੀਡੀਆ ਗਰੁੱਪ ਨੂੰ ਤਕੜਾ ਕਰ ਸਕਦੇ ਹਾਂ, ਤਾਂ ਜੋ ਕਿ ਅਸੀਂ ਹੋਰ ਬਹੁਤ ਸਾਰੇ ਜਿਹੜੇ ਮਸਲੇ ਨੇ ਸਾਡੇ ਧਰੇ ਧਰਾਏ ਪਏ ਆ, ਉਹਨਾਂ ਉੱਤੇ ਵੀ ਆਉਂਦੇ ਸਮੇਂ ਦੇ ਵਿੱਚ ਅਸੀਂ ਹੋਰ ਵਧੀਆ ਢੰਗ ਨਾਲ ਜਿਹੜਾ ਹੈਗਾ ਤੁਹਾਨੂੰ ਜਿਹੜੀ ਰਿਪੋਰਟਿੰਗ ਪੱਤਰਕਾਰੀ ਆਪਣੀ ਕਰਕੇ ਦੇ ਸਕੀਏ।